ਟੀਮ ਨੇ ਬਹੁਤ ਵਧੀਆ ਵਰਕ ਕੀਤਾ ਅਤੇ ਇਹੋ ਜਿਹੇ ਅੱਗੇ ਵੀ ਹੋਰ ਵੀ ਅਸੀਂ ਮੈਸੇਜ ਦੇਣਾ ਚਾਹੁੰਦੇ ਆਪਣੇ ਪ੍ਰੈਸ ਦੇ ਰਾਹੀਂ ਕਿ ਜਿਹੜੇ ਵੀ ਇੱਦਾਂ ਦੇ ਬੰਦੇ ਹੈ ਉਹ ਕੋਈ ਵੀ ਬਖਸ਼ਿਆ ਨਹੀਂ ਜਾਏਗਾ। ਦੇ ਵੀ ਸੀਗੇ ਜੀ ਅਤੇ ਆਪਣੇ ਅੰਮ੍ਰਿਤਸਰ ਦੇ ਵਿੱਚ ਬਾਹਰ ਵੀ ਕੀਤੀਆਂ ਜੀ, ਇਹਨਾਂ ਤਰਨ ਤਾਰਨ 'ਚ ਵੀ ਕੀਤੀਆਂ, 302 ਦੇ ਮੁਕੱਦਮੇ ਵੀ ਹੈ ਜੀ ਇਹਨਾਂ ਦੇ, 307 ਦੇ ਮੁਕੱਦਮੇ ਵੀ ਹੈਗੇ ਜੀ, ਖੋਹਾਂ ਲੁੱਟਾਂ ਦੇ ਵੀ ਮੁਕੱਦਮੇ ਹੈਗੇ ਜੀ ਇਹਨਾਂ ਕੋਲ, ਇਹਨਾਂ ਦੇ ਅਸਲੇ ਦੇ ਵੀ ਪਹਿਲੇ ਪਰਚੇ ਦਰਜ ਹੋਏ ਜੀ ਨਜਾਇਜ਼ ਅਸਲੇ ਦੇ। ਹਾਂਜੀ ਅਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਜਿਹੜੇ। गुरु नगरी को दहलाने की साजिश नाकाम, बड़ी तादाद में असलाह बारूद के साथ सात बदमाश पुलिस ने दबोच लिए। अमृतसर देहात पुलिस ने 1.5 दर्जन खूंखवार गैंगस्टरों को दबोचा है। इनके कब्जे से 7 राइफल, 7 पिस्टल और बारूद बरामद हुआ है। अमृतसर के कलानौरी ढाबा से गिरफ्तार किए गए बदमाश दरअसल पंजाब में नई बनी भगवंत मान सरकार के खिलाफ बड़े पैमाने पर साजिशी खेल शुरू हो गया है। इसी के चलते पंजाब में लगातार क्राइम का ग्राफ बढ़ाया जा रहा है। ताजा खबर के मुताबिक अमृतसर देहाती थाना ब्यास पुलिस ने 16 खतरनाक गैंगस्टरों की गिरफ्तार करके किसी बड़ी साजिश को नाकाम कर दिया है। एसपी मनोज कुमार के मुताबिक देहात थाना ब्यास के इलाके के कलानौरी ढाबे पर छापेमारी कर 16 लोगों की तलाशी ली गई। इनके कब्जे से 7 राइफल, 7 पिस्टल बरामद की गई। ये 16 बंदे ने जी, फिर मान लेता है ना एज ग्रुप क्या है ना, इन एज ग्रुप, इन्हां दा एज ग्रुप 35 तो 40 ਦੇ ਵਿੱਚ, 26, 27, 28 ਇਦਾਂ ਦੇ ਅਲੱਗ-ਅਲੱਗ ਏਜ ਗਰੁੱਪ ਦੇ ਹੈਗੇ ਆ ਬੰਦੇ। ਨਹੀਂ ਛੋਟਾ ਕੋਈ ਨਹੀਂ ਆ, ਉੱਪਰ ਹੀ ਆ, 25-26 ਸਾਲ ਤੋਂ ਉੱਤੇ ਹੀ ਹੈ, 40-45 ਸਾਲ ਤੱਕ ਦੇ ਹੈਗੇ। ਆਲਰੇਡੀ ਸਾਰੇ ਬੰਦੇ ਜਰਾਇਮ ਪੇਸ਼ਾ ਵਿਅਕਤੀ। ਹਾਂਜੀ ਜਰਾਇਮ ਪੇਸ਼ਾ ਵਿਅਕਤੀ ਸਾਰੇ ਆਲਰੇਡੀ। ਇਨਵੈਸਟੀਗੇਸ਼ਨ ਦੇ ਵਿੱਚ ਹੁਣ ਜੋ ਜੋ ਚੀਜ਼ਾਂ ਆਣਗੀਆਂ, ਜੋ ਸਾਨੂੰ ਹੁਣ ਪਤਾ ਲੱਗਿਆ, ਇਹਨਾਂ ਤੇ ਜਿਹੜੇ FIR-ਾਂ ਲੌਜ ਨੇ, ਜਿਹੜੇ ਗੈਂਗਸਟਰ ਨੇ ਚੈੱਕ ਕੀਤਾ ਗਿਆ, ਤਾਂ ਹਾਲੀ ਨੇ ਸਾਰੀ ਪੁੱਛਗਿੱਛ ਕਰਾਂਗੇ। ਹੋ ਸਕਦਾ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣਗੀਆਂ ਦੂਜੇ ਜ਼ਿਲ੍ਹਿਆਂ ਤੋਂ ਵੀ, ਆਪਾਂ ਪਤਾ ਕਰਾ ਰਹੇ ਨੇ ਕਿਤੇ ਖੋਹਾਂ ਲੁੱਟਾਂ ਦੇ ਵਿੱਚ। ਹੁਣ ਮਾਣਯੋਗ ਅਦਾਲਤ ਤੋਂ ਅਸੀਂ ਜਿਹੜਾ ਇਹਨਾਂ ਦਾ ਰਿਮਾਂਡ ਲਿਆ ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕਰਾਂਗੇ, ਤਾਂ ਅਗਲੀ ਜਿਹੜੀ, ਹਾਂ ਹੋ ਸਕਦੀਆਂ ਨੇ ਜੀ।